ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵਿੱਚ ਨਿੰਦਿਆ ਚੁਗਲੀ ਨੂੰ ਬਹੁਤ ਹੀ ਮਾੜਾ ਕਰਮ ਸਮਝਿਆ ਗਿਆ ਹੈ। ਕਈ ਤਾਂ ਨਿਸੰਗ ਹੋ ਕੇ ਹੀ ਸਭ ਦੀ ਬੁਰਾਈ ਕਰਦੇ ਰਹਿੰਦੇ ਹਨ ਅਤੇ ਕਹਿੰਦੇ ਹਨ ਕਿ ਉਹ ਪਖੰਡ ਦਾ ਨਾਸ ਕਰਦੇ ਹਨ। ਦੂਜੇ ਪਾਸੇ ਕਈ ਪਿਆਰੇ ਨਿੰਦਿਆ ਵਾਲੀਆਂ ਪੰਕਤੀਆਂ ਕਰਕੇ ਕਿਸੇ ਦੀ ਵੀ ਬੁਰਾਈ ਕਰਨ ਤੋਂ ਝਿਜਕਦੇ ਹਨ। ਉਹ ਇਸ ਹੱਦ ਤੱਕ ਵਹਿਮ ਕਰਦੇ ਹਨ ਕਿ ਪੰਥ ਦੋਖੀਆਂ ਦੀ ਗੱਲ ਕਰਨ ਤੋਂ ਵੀ ਇਸ ਕਰਕੇ ਗੁਰੇਜ਼ ਕਰਦੇ ਹਨ ਕਿ ਕਿਤੇ ਉਹ ਨਿੰਦਕ ਨਾ ਬਣ ਜਾਣ। ਇਸ ਤਰ੍ਹਾਂ ਅੱਜ ਸਿੱਖਾਂ ਵਿੱਚ ਨਿੰਦਿਆ ਬਾਰੇ ਬਹੁਤ ਗਲਤਫਹਿਮੀਆਂ ਹਨ। ਅਸੀਂ ਅੱਜ ਦੀ ਵੀਡੀਓ ਵਿੱਚ ਇਸ ਵਿਸ਼ੇ 'ਤੇ ਵਿਚਾਰ ਕਰਾਂਗੇ ਕਿ ਨਿੰਦਿਆ ਅਸਲ ਵਿੱਚ ਕੀ ਹੈ ਅਤੇ ਨਿੰਦਿਆ ਕਰਨੀ ਚਾਹੀਦੀ ਹੈ ਕਿ ਬਿਲਕੁਲ ਹੀ ਨਹੀਂ ਕਰਨੀ ਚਾਹੀਦੀ। ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਜ਼ਰੂਰੀ ਹੈ ਕਿ ਨਿੰਦਿਆ ਕਰਨ ਵਿੱਚ, ਚੁਗਲੀ ਕਰਨ ਵਿੱਚ ਅਤੇ ਕਿਸੇ ਦੇ ਪਾਪ ਜਾਂ ਔਗਣ ਚਿਤਾਰਨ ਵਿੱਚ ਕੀ ਫਰਕ ਹੈ। ਇਹਨਾਂ ਤਿੰਨਾਂ ਹੀ ਕਰਮਾਂ ਵਿੱਚ ਜੋ ਸਾਂਝੀ ਗੱਲ ਹੈ ਉਹ ਹੈ ਕਿਸੇ ਦੀ ਬੁਰਾਈ ਕਰਨੀ। ਜੇ ਕਿਸੇ ਦੇ ਗੁਣ ਨੂੰ ਔਗਣ ਬਣਾ ਕੇ ਗੱਲ ਕੀਤੀ ਜਾਵੇ ਤਾਂ ਇਹ ਨਿੰਦਿਆ ਹੁੰਦੀ ਹੈ। ਮਸਲਨ ਜੇ ਕੋਈ ਬੰਦਾ ਚੋਰੀ ਨਾ ਕਰਦਾ ਹੋਵੇ ਪਰ ਉਸ ਨੂੰ ਚੋਰ ਕਿਹਾ ਜਾਵੇ ਤਾਂ ਇਹ ਨਿੰਦਾ ਕਰਮ ਹੈ। ਜੇ ਕਿਸੇ ਦਾ ਕੰਮ ਵਿਗਾੜਨ ਲਈ ਉਸ ਦੀ ਬੁਰਾਈ ਕੀਤੀ ਜਾਵੇ ਤਾਂ ਇਹ ਚੁਗਲੀ ਕਰਮ ਹੈ। ਜਿਵੇਂ ਕਿ ਕਿਸੇ ਦੇ ਰਿਸ਼ਤੇ ਵਿੱਚ ਐਵੇਂ ਹੀ ਭਾਨੀ ਮਾਰਨੀ ਜਾਂ ਕਿਸੇ ਦਾ ਕੋਈ ਕੰਮ ਸਵਰਦਾ ਦੇਖ ਕੇ ਉਸ ਕੰਮ ਨੂੰ ਵਿਗਾੜਨ ਲਈ ਉਸ ਦੀ ਬੁਰਾਈ ਕਰਨੀ, ਇਹ ਚੁਗਲੀ ਕਰਮ ਹੈ। ਤੀਜੇ ਨੰਬਰ 'ਤੇ ਕਿਸੇ ਦੇ ਸੱਚੀ ਦੇ ਔਗਣ ਦੀ ਗੱਲ ਕਿਸੇ ਪਾਸ ਕਰਨੀ ਬੁਰਾਈ ਕਰਨ ਵਾਲਾ ਕਰਮ ਹੈ। ਆਓ ਹੁਣ ਗੁਰਮਤਿ ਦੀ ਰੌਸ਼ਨੀ ਵਿੱਚ ਦੇਖਦੇ ਹਾਂ ਕਿ ਸਿੱਖ ਨੂੰ ਨਿੰਦਿਆ, ਚੁਗਲੀ ਅਤੇ ਬੁਰਾਈ ਕਰਮਾਂ ਨਾਲ ਕਿਵੇਂ ਡੀਲ ਕਰਨਾ ਚਾਹੀਦਾ ਹੈ। ਆਓ ਨਿੰਦਿਆ ਬਾਰੇ ਕੁਝ ਨੁਕਤਿਆਂ 'ਤੇ ਸੰਖੇਪ ਵਿਚਾਰ ਕਰੀਏ। ਗੁਰਬਾਣੀ ਅਨੁਸਾਰ ਕਿਸੇ ਦੀ ਵੀ ਨਿੰਦਿਆ ਕਰਨੀ ਠੀਕ ਨਹੀਂ ਹੈ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਕਿਸੇ ਦੀ ਵੀ ਨਿੰਦਿਆ ਨਹੀਂ ਕਰਨੀ ਚਾਹੀਦੀ ਕਿਉਂਕਿ ਕਿਸੇ ਨੇ ਵੀ ਅੱਜ ਤੱਕ ਨਿੰਦਿਆ ਕਰਕੇ ਸੁੱਖ ਨਹੀਂ ਪਾਇਆ। ਜੈਸਾ ਕਿ ਗੁਰੂ ਜੀ ਦਾ ਫਰਮਾਨ ਹੈ, ਨਿੰਦਾ ਦੁਸ਼ਟੀ ਤੇ ਕਿਨ ਫਲ ਪਾਇਆ, ਹਰਨਾਕਸ਼ ਨਖੈ ਬਿਦਾਰੇ। ਨਿੰਦਾ ਨੂੰ ਗੁਰੂ ਜੀ ਨੇ ਇੱਥੇ ਦੁਸ਼ਟੀ ਕਿਹਾ ਹੈ ਅਤੇ ਹਜ਼ੂਰ ਸਵਾਲ ਕਰਦੇ ਹਨ ਕਿ ਦੱਸੋ, ਨਿੰਦਾ ਦੁਸ਼ਟੀ ਤੋਂ ਕਿਸੇ ਨੇ ਸੁੱਖ ਪਾਇਆ ਹੈ? ਭਾਵ ਕਿਸੇ ਨੇ ਨਹੀਂ ਪਾਇਆ। ਇਸ ਕਰਕੇ ਨਿੰਦਾ ਨਹੀਂ ਕਰਨੀ ਚਾਹੀਦੀ। ਨਿੰਦਿਆ ਦੀ ਉਪਜ ਅਸਲ ਵਿੱਚ ਹਉਮੈ ਤੋਂ ਹੈ। ਜਦੋਂ ਇਨਸਾਨ ਆਪਣੇ ਨਾਲੋਂ ਵੱਧ ਗੁਣਾਂ ਵਾਲੇ ਇਨਸਾਨ ਨੂੰ ਦੇਖਦਾ ਹੈ ਤਾਂ ਉਸਦੇ ਹਉਮੈ ਨੂੰ ਸੱਟ ਵੱਜਦੀ ਹੈ। ਹਉਮੈ ਨੂੰ ਸੱਟ ਵੱਜਣ ਕਰਕੇ ਈਰਖਾ ਨਾਂ ਦਾ ਔਗਣ ਹਰਕਤ ਵਿੱਚ ਆਉਂਦਾ ਹੈ। ਈਰਖਾ ਕਰਕੇ ਇਨਸਾਨ ਇਹ ਚਾਹੁੰਦਾ ਹੈ ਕਿ ਕੋਈ ਉਸ ਤੋਂ ਵੱਡਾ ਨਾ ਹੋਵੇ। ਜੇ ਉਹ ਆਪਣੇ ਵਿੱਚ ਆਪਣੇ ਤੋਂ ਵੱਡੇ ਇਨਸਾਨ ਵਾਲੇ ਗੁਣ ਪੈਦਾ ਨਾ ਕਰ ਸਕੇ ਤਾਂ ਉਹ ਉਹਦੇ ਗੁਣਾਂ ਨੂੰ ਘਟਾ ਕੇ ਪੇਸ਼ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਤਰ੍ਹਾਂ ਕਰਨ ਨਾਲ ਉਸ ਨੂੰ ਕੁਝ ਸਕੂਨ ਤਾਂ ਮਿਲਦਾ ਹੈ, ਪਰ ਨਾ ਤਾਂ ਉਹ ਆਪ ਵੱਡਾ ਬਣ ਜਾਂਦਾ ਹੈ ਅਤੇ ਨਾ ਹੀ ਜਿਸ ਦੀ ਨਿੰਦਿਆ ਕੀਤੀ ਹੁੰਦੀ ਹੈ ਉਹ ਛੋਟਾ ਹੋ ਜਾਂਦਾ ਹੈ। ਐਵੇਂ ਹੀ ਫਜ਼ੂਲ ਹੀ ਆਪਣੇ ਸਿਰ 'ਤੇ ਭਾਰ ਚੜ੍ਹ ਜਾਂਦਾ ਹੈ। ਨਿੰਦਿਆ ਕਰਨ ਵਾਲਾ ਦੂਜੇ ਇਨਸਾਨ ਵਿੱਚ ਉਹ ਔਗਣ ਦੇਖਦਾ ਹੈ ਜੋ ਉਸ ਇਨਸਾਨ ਵਿੱਚ ਹੁੰਦੇ ਨਹੀਂ। ਇਸ ਕਰਕੇ ਗੁਰਬਾਣੀ ਮੁਤਾਬਕ ਨਿੰਦਕ ਨੂੰ ਉਸ ਇਨਸਾਨ ਦੇ ਪਾਪ ਕਰਮਾਂ ਦਾ ਭਾਰ ਆਪਣੇ ਸਿਰ 'ਤੇ ਚੁੱਕਣਾ ਪੈਂਦਾ ਹੈ। ਜੈਸਾ ਕਿ ਇਸ ਪੰਕਤੀ ਤੋਂ ਸਪਸ਼ਟ ਹੈ, ਨਿੰਦਾ ਕਰ ਕਰ ਬਹੁ ਭਾਰ ਉਠਾਵੈ, ਮੈਨ ਮਜੂਰੀ ਭਾਰ ਪਹੁੰਚਾਵਣਿਆ। ਨਿੰਦਾ ਕਰ ਕਰਕੇ ਨਿੰਦਕ ਦੂਜੇ ਬੰਦੇ ਦੇ ਗੁਨਾਹਾਂ ਦਾ ਬਹੁਤਾ ਭਾਰ ਉਠਾਉਂਦਾ ਹੈ ਅਤੇ ਇਹ ਇੱਦਾਂ ਹੀ ਹੈ ਜਿਵੇਂ ਕੋਈ ਬਿਨਾਂ ਮਜ਼ਦੂਰੀ ਤੋਂ ਕਿਸੇ ਦਾ ਭਾਰ ਲੱਦ ਕੇ ਘਰ ਪਹੁੰਚਾਵੇ। ਸੋ ਕਿਸੇ ਦੀ ਵੀ ਨਿੰਦਿਆ ਨਹੀਂ ਕਰਨੀ ਚਾਹੀਦੀ। ਇਸ ਨਾਲ ਦੂਜੇ ਦੇ ਗੁਨਾਹਾਂ ਦਾ ਭਾਰ ਆਪਣੇ ਸਿਰ ਲੈਣਾ ਪੈਂਦਾ ਹੈ। ਨਿੰਦਿਆ ਕਰਨ ਵਾਲਾ ਕਿਸੇ ਦੇ ਝੂਠੇ ਔਗਣ ਚਿਤਾਰਦਾ ਹੈ, ਜਿਸ ਕਾਰਨ ਉਹ ਵਾਲੇ ਔਗਣ ਉਸਦੇ ਆਪਣੇ ਵਿੱਚ ਆ ਜਾਂਦੇ ਹਨ। ਇਸ ਦਾ ਵਿਗਿਆਨਕ ਕਾਰਨ ਇਹ ਹੈ ਕਿ ਇਨਸਾਨ ਜੋ ਵੀ ਚਿਤਵਦਾ ਹੈ, ਜੋ ਵੀ ਸੋਚਦਾ ਹੈ, ਉਹ ਉਸਦੇ ਅੰਦਰ ਵਸ ਜਾਂਦਾ ਹੈ। ਜਦੋਂ ਬੰਦਾ ਕਿਸੇ ਦੇ ਝੂਠੇ ਔਗਣ ਚਿਤਾਰੀ ਜਾਂਦਾ ਹੈ ਅਤੇ ਬੋਲੀ ਜਾਂਦਾ ਹੈ ਤਾਂ ਉਹ ਔਗਣ ਉਸ ਵਿੱਚ ਪ੍ਰਵੇਸ਼ ਕਰ ਜਾਂਦੇ ਹਨ। ਜੈਸਾ ਕਿ ਗੁਰਵਾਕ ਹੈ, ਪਰ ਨਿੰਦਾ ਕਰੇ ਅੰਤਰ ਮਲ ਲਾਏ। ਪਰਾਈ ਨਿੰਦਿਆ ਕਰਨ ਨਾਲ ਆਪਣੇ ਅੰਦਰ ਮੈਲ ਲੱਗਦੀ ਹੈ। ਭਾਵੇਂ ਨਿੰਦਾ ਕਿਸੇ ਦੀ ਵੀ ਭਲੀ ਨਹੀਂ, ਪਰ ਗੁਰਬਾਣੀ ਵਿੱਚ ਖਾਸ ਕਰਕੇ ਗੁਰੂ ਸਾਹਿਬ ਦੀ ਅਤੇ ਗੁਰਮੁਖਾਂ ਦੀ ਨਿੰਦਿਆ ਨੂੰ ਬਹੁਤ ਹੀ ਜ਼ਿਆਦਾ ਮਾੜਾ ਸਮਝਿਆ ਹੈ। ਸੰਤ ਕੀ ਨਿੰਦਾ ਦੋਖ ਮੈਂ ਦੋਖ। ਸੰਤ ਦੀ ਨਿੰਦਾ ਦੋਖਾਂ ਵਿੱਚੋਂ ਦੋਖ ਹੈ, ਭਾਵ ਵੱਡਾ ਗੁਨਾਹ ਹੈ। ਕੀ ਕਾਰਨ ਹੈ ਕਿ ਇਹ ਸਭ ਤੋਂ ਵੱਡਾ ਦੋਖ ਮੰਨਿਆ ਗਿਆ ਹੈ? ਇਸ ਦਾ ਕਾਰਨ ਇਹ ਹੈ ਕਿ ਜਦੋਂ ਨਿੰਦਕ ਗੁਰੂ ਜੀ ਦੀ ਜਾਂ ਚੜ੍ਹਦੀ ਕਲਾ ਵਾਲੇ ਗੁਰਮੁਖਾਂ ਦੀ ਨਿੰਦਿਆ ਕਰਦਾ ਹੈ ਤਾਂ ਕਈ ਭੋਲੇ ਭਾਲੇ ਲੋਕ ਉਸ ਦੀਆਂ ਗਲਤ ਬਿਆਨੀਆਂ ਸੁਣ ਕੇ ਗੁਰੂ ਸਾਹਿਬ ਵੱਲੋਂ ਅਤੇ ਗੁਰਸਿੱਖਾਂ ਵੱਲੋਂ ਸ਼ਰਧਾਹੀਣ ਹੋ ਜਾਂਦੇ ਹਨ। ਇਸ ਦਾ ਨਤੀਜਾ ਇਹ ਨਿਕਲਦਾ ਹੈ ਕਿ ਉਹ ਲੋਕ ਜੀਵਨ ਦਾਨ ਭਾਵ ਗੁਰਸਿੱਖੀ ਤੋਂ ਮਹਿਰੂਮ ਰਹਿ ਜਾਂਦੇ ਹਨ। ਸ਼ਰਧਾ ਘਟੀ ਹੋਣ ਕਰਕੇ ਉਹ ਸਿੱਖੀ ਵੱਲ ਨਹੀਂ ਆਉਂਦੇ। ਨਿੰਦਕ ਵੱਲੋਂ ਗੁਰੂ ਜੀ ਦੀ ਕੀਤੀ ਨਿੰਦਿਆ ਕਾਰਨ ਕਿਸੇ ਦੇ ਆਤਮਿਕ ਜੀਵਨ ਦੀ ਮੌਤ ਹੋ ਜਾਂਦੀ ਹੈ। ਇਸੇ ਕਰਕੇ ਹੀ ਗੁਰਬਾਣੀ ਵਿੱਚ ਦਰਜ ਹੈ ਕਿ
ਸੰਤ ਕਾ ਨਿੰਦਕ ਮਹਾ ਹਤਿਆਰਾ। ਸੰਤ ਦੀ ਨਿੰਦਿਆ ਕਰਨ ਵਾਲਾ ਮਹਾ ਹਤਿਆਰਾ ਹੁੰਦਾ ਹੈ, ਕਿਉਂਕਿ ਉਹ ਲੋਕਾਂ ਦੇ ਆਤਮਿਕ ਜੀਵਨ ਦਾ ਖਾਤਮਾ ਕਰਦਾ ਹੈ। ਗੁਰੂ ਜੀ ਨੂੰ ਅਤੇ ਉੱਚੀ ਅਵਸਥਾ ਵਾਲੇ ਗੁਰਸਿੱਖਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ ਜੇ ਕੋਈ ਉਹਨਾਂ ਦੀ ਨਿੰਦਾ ਕਰੇ, ਪਰ ਅਕਾਲ ਪੁਰਖ ਨੂੰ ਫਰਕ ਪੈਂਦਾ ਹੈ, ਕਿਉਂਕਿ ਉਹ ਗੁਰਸਿੱਖਾਂ ਨਾਲ ਪਿਆਰ ਕਰਦੇ ਹਨ। ਗੁਰਸਿੱਖ ਅਕਾਲ ਪੁਰਖ ਦੇ ਪਿਆਰੇ ਹੁੰਦੇ ਹਨ ਅਤੇ ਕੋਈ ਵੀ ਪਿਆਰ ਕਰਨ ਵਾਲਾ ਆਪਣੇ ਪਿਆਰੇ ਬਾਰੇ ਗਲਤ ਬਿਆਨੀਆਂ ਨਹੀਂ ਸੁਣ ਸਕਦਾ। ਅਕਾਲ ਪੁਰਖ ਆਪਣੇ ਪਿਆਰੇ ਗੁਰਸਿੱਖ ਭਗਤਾਂ ਦੀ ਨਿੰਦਿਆ ਕਰਨ ਵਾਲਿਆਂ ਨੂੰ ਸਜ਼ਾ ਦਿੰਦਾ ਹੈ ਅਤੇ ਮਾਰ ਦਿੰਦਾ ਹੈ। ਜੋ ਦਾਸ ਤੇਰੇ ਕੀ ਨਿੰਦਾ ਕਰੇ ਤਿਸ ਮਾਰ ਪਚਾਈ। ਜੋ ਰੱਬ ਦੇ ਦਾਸਾਂ ਦੀ ਨਿੰਦਿਆ ਕਰਦਾ ਹੈ ਉਸ ਨੂੰ ਉਹ ਮਾਰ ਦਿੰਦਾ ਹੈ। ਬਾਣੀ ਵਿੱਚ ਇੱਕ ਥਾਂ 'ਤੇ ਨਿੰਦਕ ਦੀ ਸਿਫਤ ਵੀ ਕੀਤੀ ਹੈ ਅਤੇ ਨਿੰਦਿਆ ਨੂੰ ਗੁਰਸਿੱਖਾਂ ਲਈ ਫਾਇਦੇਮੰਦ ਕਰਮ ਕਿਹਾ ਹੈ। ਇਸ ਦਾ ਕੀ ਕਾਰਨ ਹੈ? ਦੇਖੋ ਗੁਰਬਾਣੀ ਦੇ ਇਸ ਭਾਵ ਵਾਲੇ ਬੋਲ। ਗੌੜੀ। ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਨਿੰਦਾ ਬਾਪ ਨਿੰਦਾ ਮਹਤਾਰੀ। ਰਹਾਉ। ਨਿੰਦਾ ਹੋਏ ਤਾਂ ਬੈਕੁੰਠ ਜਾਈਐ, ਨਾਮ ਪਦਾਰਥ ਮਨੈ ਬਸਾਈਐ। ਹਿਰਦੈ ਸ਼ੁੱਧ ਜੋ ਨਿੰਦਾ ਹੋਏ, ਹਮਰੇ ਕਪਰੇ ਨਿੰਦਕ ਤੋਏ। ਨਿੰਦਾ ਕਰੈ ਸੋ ਹਮਰਾ ਮੀਤ, ਨਿੰਦਕ ਮਾਹੇ ਹਮਾਰਾ ਚੀਤ। ਨਿੰਦਕ ਸੋ ਜੋ ਨਿੰਦਾ ਹੋਰੈ, ਹਮਰਾ ਜੀਵਨ ਨਿੰਦਕ ਲੋਰੈ। ਨਿੰਦਾ ਹਮਰੀ ਪ੍ਰੇਮ ਪਿਆਰ, ਨਿੰਦਾ ਹਮਰਾ ਕਰੈ ਉਦਾਰ। ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਇਸ ਸ਼ਬਦ ਵਿੱਚ ਭਗਤ ਕਬੀਰ ਜੀ ਨੇ ਨਿੰਦਾ ਨੂੰ ਇਸ ਕਰਕੇ ਚੰਗਾ ਕਿਹਾ ਹੈ ਕਿਉਂਕਿ ਭਾਵੇਂ ਨਿੰਦਕ ਤਾਂ ਡੁੱਬ ਜਾਂਦਾ ਹੈ, ਪਰ ਇਸ ਨਾਲ ਗੁਰਸਿੱਖਾਂ ਦਾ ਬਹੁਤ ਫਾਇਦਾ ਹੁੰਦਾ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਇਸ ਨਾਲ ਭਗਤਾਂ ਦੀ ਹਉਮੈ ਕੰਟਰੋਲ ਵਿੱਚ ਰਹਿੰਦੀ ਹੈ। ਜਦੋਂ ਸਾਰੇ ਸ਼ੋਭਾ ਕਰੀ ਜਾਣ ਤਾਂ ਹਉਮੈ ਆਉਣ ਦੇ ਚਾਂਸ ਜ਼ਿਆਦਾ ਹੁੰਦੇ ਹਨ, ਪਰ ਜੇ ਨਾਲ ਦੀ ਨਾਲ ਕੋਈ ਨਿੰਦਿਆ ਵੀ ਕਰੀ ਜਾਵੇ ਤਾਂ ਬੈਲੈਂਸ ਬਣਿਆ ਰਹਿੰਦਾ ਹੈ। ਦੂਜਾ ਫਾਇਦਾ ਇਹ ਹੈ ਕਿ ਨਿੰਦਕ ਅਣਹੋਂਦੀ ਨਿੰਦਿਆ ਕਰਕੇ ਗੁਰਸਿੱਖਾਂ ਦੇ ਪਿਛਲੇ ਕੀਤੇ ਗੁਨਾਹਾਂ ਦਾ ਭਾਰ ਆਪਣੇ ਸਿਰ 'ਤੇ ਲੈ ਲੈਂਦਾ ਹੈ। ਸੂਝਵਾਨ ਗੁਰਸਿੱਖ ਇਸ ਕਰਕੇ ਨਿੰਦਿਆ ਨਾਲ ਸਗੋਂ ਖੁਸ਼ ਹੁੰਦੇ ਹਨ। ਤੀਜਾ ਫਾਇਦਾ ਇਹ ਹੁੰਦਾ ਹੈ ਕਿ ਗੁਰਸਿੱਖ ਸੁਚੇਤ ਰਹਿੰਦੇ ਹਨ ਅਤੇ ਗਲਤੀਆਂ ਕਰਨ ਵੱਲੋਂ ਖਬਰਦਾਰ ਰਹਿੰਦੇ ਹਨ। ਨਿੰਦਕ ਹਮੇਸ਼ਾ ਉਹਨਾਂ ਵਿੱਚ ਨੁਕਸ ਕੱਢਣ ਦੀ ਕੋਸ਼ਿਸ਼ ਕਰਦੇ ਹਨ, ਸੋ ਗੁਰਸਿੱਖ ਸੁਚੇਤ ਰਹਿੰਦੇ ਹਨ। ਚੌਥਾ ਫਾਇਦਾ ਉਦੋਂ ਹੁੰਦਾ ਹੈ ਜਦੋਂ ਕਈ ਵਾਰ ਨਿੰਦਕ ਹੱਦਾਂ ਪਾਰ ਕਰਕੇ ਬਹੁਤ ਨਿੰਦਿਆ ਕਰਨ ਲੱਗ ਜਾਂਦੇ ਹਨ, ਤਾਂ ਸਿਖਰਲੀ ਅਵਸਥਾ ਤੋਂ ਥੱਲੇ ਵਾਲੇ ਭਾਵ ਆਪਣੇ ਵਰਗੇ ਆਮ ਗੁਰਸਿੱਖਾਂ ਲਈ ਇਹ ਦੁੱਖ ਰੂਪ ਹੁੰਦੀ ਹੈ। ਇਹ ਦੁੱਖ ਅਕਸਰ ਗੁਰਸਿੱਖਾਂ ਨੂੰ ਹੋਰ ਬੰਦਗੀ ਕਰਨ ਲਈ ਪ੍ਰੇਰਨਾ ਦਿੰਦਾ ਹੈ, ਮੋਟੀਵੇਟ ਕਰਦਾ ਹੈ। ਗੁਰਸਿੱਖ ਸਗੋਂ ਹੋਰ ਨਾਮ ਬਾਣੀ ਵਿੱਚ ਪ੍ਰਵਿਰਤ ਰਹਿੰਦੇ ਹਨ ਤਾਂ ਕਿ ਗੁਰੂ ਜੀ ਉਹਨਾਂ ਦੀ ਰੱਖਿਆ ਕਰਨ। ਸੋ ਨਿੰਦਾ ਇਸ ਰੂਪ ਵਿੱਚ ਦੁੱਖ ਦਾਰੂ ਵਾਲਾ ਕੰਮ ਕਰਦੀ ਹੈ। ਜਦੋਂ ਨਿੰਦਿਆ ਹੋਵੇ ਤਾਂ ਗੁਰਸਿੱਖ ਨੂੰ ਕੀ ਕਰਨਾ ਚਾਹੀਦਾ ਹੈ? ਜੇ ਤਾਂ ਨਿੰਦਿਆ ਮਾਮੂਲੀ ਹੋਵੇ ਤਾਂ ਗੁਰਸਿੱਖ ਨੂੰ ਕੋਈ ਪਰਵਾਹ ਨਹੀਂ ਕਰਨੀ ਚਾਹੀਦੀ ਅਤੇ ਬੰਦਗੀ ਵਿੱਚ ਹੀ ਲੱਗੇ ਰਹਿਣਾ ਚਾਹੀਦਾ ਹੈ। ਜੇ ਨਿੰਦਿਆ ਵਾਲਾ ਗਲਤ ਬਿਆਨੀਆਂ ਕਰਕੇ ਸਿੱਖੀ ਨੂੰ ਬਦਨਾਮ ਕਰਦਾ ਹੋਵੇ ਤਾਂ ਸੰਗਤਾਂ ਨੂੰ ਗੁੰਮਰਾਹ ਹੋਣ ਤੋਂ ਬਚਾਉਣ ਲਈ ਸਪਸ਼ਟੀਕਰਨ ਦੇਣ ਵਿੱਚ ਕੋਈ ਹਰਜ ਨਹੀਂ ਹੈ। ਸਭ ਤੋਂ ਵੱਡੀ ਗੱਲ ਹੈ ਕਿ ਅਕਾਲ ਪੁਰਖ ਦੀ ਓਟ ਲੈਣੀ ਚਾਹੀਦੀ ਹੈ, ਕਿਉਂਕਿ ਨਿੰਦਕ ਗੁਰ ਕਿਰਪਾ ਤੇ ਹਾਟਿਓ, ਪਾਰ ਬ੍ਰਹਮ ਪ੍ਰਭ ਭਏ ਦਿਆਲਾ, ਸ਼ਿਵ ਕੈ ਬਾਣ ਸਿਰ ਕਾਟਿਓ। ਜਦੋਂ ਨਿੰਦਕ ਅਤ ਕਰ ਦੇਵੇ ਤਾਂ ਉਦੋਂ ਅਕਾਲ ਪੁਰਖ ਆਪੇ ਹੀ ਉਸ ਨਾਲ ਸਿੱਝ ਲੈਂਦਾ ਹੈ। ਗੁਰਸਿੱਖ ਬਸ ਨਿਸ਼ਚਿੰਤ ਹੋ ਕੇ ਬੰਦਗੀ ਕਰੇ। ਜਿੱਥੇ ਨਿੰਦਿਆ ਕਰਨੀ ਮਨਾ ਹੈ ਉੱਥੇ ਸੁਣਨੀ ਵੀ ਮਨਾ ਹੈ। ਗੁਰੂ ਜੀ ਦਾ ਫਰਮਾਨ ਹੈ ਕਿ ਮਿਥਿਆ ਸਰਵਨ ਪਰ ਨਿੰਦਾ ਸੁਣੇ। ਉਹ ਕੰਨ ਮਿੱਥਿਆ ਹਨ ਜੋ ਪਰਾਈ ਨਿੰਦਿਆ ਸੁਣਦੇ ਹਨ। ਸੋ ਨਿੰਦਿਆ ਨਹੀਂ ਸੁਣਨੀ ਚਾਹੀਦੀ, ਇਸ ਨਾਲ ਪਾਪ ਲੱਗਦਾ ਹੈ। ਚੁਗਲੀ ਵੀ ਨਿੰਦਿਆ ਵਾਂਗ ਹੀ ਬਹੁਤ ਮਾੜਾ ਪਾਪ ਹੈ, ਕਿਉਂਕਿ ਚੁਗਲੀ ਦਾ ਮਕਸਦ ਕਿਸੇ ਦਾ ਨੁਕਸਾਨ ਕਰਨਾ ਹੁੰਦਾ ਹੈ। ਕਿਸੇ ਦੀ ਬੁਰਾਈ ਇਸ ਖਿਆਲ ਨਾਲ ਕਰਨੀ ਕਿ ਉਸ ਦਾ ਕੰਮ ਵਿਗਾੜ ਦੇਣਾ ਸਿਰੇ ਦਾ ਪਾਪ ਕਰਮ ਹੈ। ਜੋ ਇਨਸਾਨ ਕਿਸੇ ਦਾ ਨੁਕਸਾਨ ਕਰਦਾ ਹੈ ਉਸ ਦਾ ਆਪਣਾ ਨੁਕਸਾਨ ਉਸ ਤੋਂ ਵੀ ਵੱਧ ਹੁੰਦਾ ਹੈ। ਜੋ ਕਿਸੇ ਵਾਸਤੇ ਟੋਆ ਪੱਟਦਾ ਹੈ ਉਹ ਆਪ ਹੀ ਉਸ ਟੋਏ ਵਿੱਚ ਡਿੱਗ ਪੈਂਦਾ ਹੈ। ਚੁਗਲੀ ਕਰਨ ਵਾਲੇ ਦਾ ਮੂੰਹ ਕਾਲਾ ਹੁੰਦਾ ਹੈ। ਨਿਤ ਚੁਗਲੀ ਕਰੇ ਅਣਹੋਂਦੀ ਪਰਾਈ, ਮੂੰਹ ਕੱਢ ਨਾ ਸਕੈ ਉਸ ਦਾ ਕਾਲਾ ਪਿਆ। ਸੋ ਚੁਗਲੀ ਨਹੀਂ ਕਰਨੀ ਚਾਹੀਦੀ ਕਦੇ ਵੀ। ਕਈ ਲੋਕ ਇਸ ਕਰਕੇ ਚੁਗਲੀ ਕਰਦੇ ਹਨ ਕਿ ਕਿਸੇ ਦਾ ਨੁਕਸਾਨ ਕਰਕੇ ਉਹ ਆਪਣਾ ਫਾਇਦਾ ਕਰਨਾ ਲੋਚਦੇ ਹਨ। ਅਕਸਰ ਕਾਰੋਬਾਰੀ ਲੋਕ ਹੋਰ ਵਪਾਰੀਆਂ ਦੀ ਚੁਗਲੀ ਇਸ ਕਰਕੇ ਕਰਦੇ ਹਨ ਕਿ ਕਿਸੇ ਹੋਰ ਦਾ ਕੰਟਰੈਕਟ ਜਾਂ ਹੋਰ ਫਾਇਦਾ ਉਹਨਾਂ ਨੂੰ ਮਿਲ ਜਾਵੇ। ਇੱਦਾਂ ਹੀ ਕੰਮਾਂ 'ਤੇ ਚੁਗਲਖੋਰ ਲੋਕ ਹੋਰ ਕਰਮਚਾਰੀਆਂ ਦੀ ਚੁਗਲੀ ਇਸ ਕਰਕੇ ਕਰਦੇ ਹਨ ਹੋਰਨਾਂ ਦੀ ਤਰੱਕੀ ਰੁਕ ਜਾਵੇ ਅਤੇ ਉਹ ਆਪ ਤਰੱਕੀ ਕਰ ਲੈਣ।
ਇਸ ਬਾਰੇ ਗੁਰਬਾਣੀ ਦਾ ਫਰਮਾਨ ਬਹੁਤ ਸਪਸ਼ਟ ਹੈ। ਜਿਸ ਧਨ ਕਾਰਨ ਚੁਗਲੀ ਕਰੇ ਸੋ ਧਨ ਚੁਗਲੀ ਹੱਥ ਨਾ ਆਵੈ, ਓਏ ਪਾਵੈ ਤਿੱਥੈ ਜਾਹੇ। ਜਿਸ ਧਨ ਕਰਕੇ ਉਹ ਚੁਗਲੀ ਕਰਦੇ ਹਨ ਉਹ ਧਨ ਚੁਗਲੀ ਕਰਕੇ ਹੱਥ ਨਹੀਂ ਆਉਂਦਾ, ਭਾਵੇਂ ਉਹ ਕਿਤੇ ਚਲੇ ਜਾਣ। ਚੁਗਲੀ ਕਰਕੇ ਕਦੇ ਆਪਣਾ ਫਾਇਦਾ ਨਹੀਂ ਹੋ ਸਕਦਾ, ਸੋ ਚੁਗਲੀ ਨਹੀਂ ਕਰਨੀ ਚਾਹੀਦੀ। ਨਿੰਦਿਆ ਚੁਗਲੀ ਬਾਰੇ ਤਾਂ ਸਪਸ਼ਟ ਹੈ ਕਿ ਨਹੀਂ ਕਰਨੀ ਚਾਹੀਦੀ, ਪਰ ਜੇ ਕਿਸੇ ਵਿੱਚ ਸੱਚੀ ਹੀ ਕੋਈ ਔਗਣ ਹੋਵੇ ਤਾਂ ਉਸ ਬਾਰੇ ਗੱਲ ਕਰਨੀ ਚਾਹੀਦੀ ਹੈ ਕਿ ਨਹੀਂ, ਇਹ ਬਹੁਤ ਜ਼ਰੂਰੀ ਸਵਾਲ ਹੈ। ਜੇ ਤਾਂ ਧਰਮ ਦੀ ਹਾਨੀ ਹੁੰਦੀ ਹੋਵੇ ਜਾਂ ਕਿਸੇ ਦਾ ਨੁਕਸਾਨ ਹੁੰਦਾ ਹੋਵੇ ਤਾਂ ਨੁਕਸਾਨ ਕਰਨ ਵਾਲੇ ਇਨਸਾਨ ਦੀ ਸੱਚਾਈ ਲੋਕਾਂ ਤੱਕ ਦੱਸਣੀ ਗੁਰਸਿੱਖ ਦਾ ਫਰਜ਼ ਹੈ। ਗੁਰਬਾਣੀ ਵਿੱਚ ਪਖੰਡੀਆਂ ਬਾਰੇ ਅਤੇ ਹੋਰ ਫੋਕਟ ਧਰਮੀ ਕਰਮਾਂ ਬਾਰੇ ਬਹੁਤ ਸਪਸ਼ਟ ਅਤੇ ਬੇਖੌਫ ਹੋ ਕੇ ਲਿਖਿਆ ਹੈ। ਪਖੰਡੀ ਦਾ ਪਖੰਡ ਉਘੇੜਨ ਨਾਲ ਸੰਗਤਾਂ ਤੇ ਲੋਕਾਂ ਦਾ ਭਲਾ ਹੁੰਦਾ ਹੋਵੇ ਤਾਂ ਜ਼ਰੂਰ ਅਜਿਹੇ ਪਖੰਡ ਦਾ ਪਾਜ ਉਘੇੜਨਾ ਚਾਹੀਦਾ ਹੈ। ਦੂਜੇ ਪਾਸੇ ਜੇ ਉੱਦਾਂ ਹੀ ਕਿਸੇ ਵਿੱਚ ਕੋਈ ਔਗਣ ਹੈ ਅਤੇ ਉਸ ਔਗਣ ਦਾ ਕਿਸੇ ਹੋਰ ਨੂੰ ਨੁਕਸਾਨ ਨਹੀਂ ਹੈ ਤਾਂ ਭਾਵੇਂ ਇੱਦਾਂ ਦਾ ਔਗਣ ਸੱਚੀ ਹੀ ਉਸ ਵਿਅਕਤੀ ਵਿੱਚ ਹੋਵੇ, ਗੁਰਸਿੱਖ ਉਸ ਨੂੰ ਚਿਤਾਰਦਾ ਨਹੀਂ। ਜਿਵੇਂ ਕਿ ਫਰਜ਼ ਕਰ ਲਓ ਕਿਸੇ ਦੀ ਯਾਦਦਾਸ਼ਤ ਤਕੜੀ ਨਹੀਂ ਹੈ ਅਤੇ ਉਸ ਨੂੰ ਬਾਣੀ ਕੰਠ ਨਹੀਂ ਹੁੰਦੀ, ਜਾਂ ਕੋਈ ਕਿਸੇ ਕੰਮ ਕਰਨ ਨੂੰ ਤੇਜ਼ ਨਹੀਂ ਹੈ, ਜਾਂ ਕਿਸੇ ਵਿੱਚ ਕੋਈ ਰੱਬ ਜੀ ਵੱਲੋਂ ਦਿੱਤਾ ਹੋਇਆ ਸਰੀਰਕ ਨੁਕਸ ਹੈ, ਤਾਂ ਅਜਿਹੇ ਔਗਣ ਨੂੰ ਨਜ਼ਰ ਅੰਦਾਜ਼ ਕਰਨਾ ਇੱਕ ਗੁਰਸਿੱਖ ਦਾ ਪਰਮ ਫਰਜ਼ ਹੈ। ਇਸੇ ਨੂੰ ਹੀ ਖਾਲਸਾ ਬੋਲਿਆਂ ਵਿੱਚ ਕਹਿੰਦੇ ਹਨ, ਦੇਖ ਕੇ ਅਣਡਿੱਠ ਕਰਨਾ। ਆਪਣੇ ਗੁਰਸਿੱਖ ਵੀਰਾਂ ਦੇ ਅਜਿਹੇ ਔਗਣ ਨਜ਼ਰ ਅੰਦਾਜ਼ ਕਰਨ ਨਾਲ ਗੁਰੂ ਜੀ ਦੀ ਖੁਸ਼ੀ ਮਿਲਦੀ ਹੈ। ਗੁਰੂ ਜੀ ਕਿਰਪਾ ਕਰਨ ਅਸੀਂ ਨਿੰਦਿਆ ਚੁਗਲੀ ਤੋਂ ਬਚੀਏ, ਅਣਹੋਂਦੀ ਬੁਰਾਈ ਤੋਂ ਬਚੀਏ, ਪਰ ਪਖੰਡੀਆਂ ਦੇ ਪਖੰਡ ਤੇ ਪਰਦਾ ਨਾ ਪਾਈਏ। ਗੁਰਸਿੱਖ ਭਗਤਾਂ ਦੇ ਇਨੋਸੈਂਟ ਦੋਖ ਕਦੇ ਨਾ ਚਿਤਾਰੀਏ ਅਤੇ ਇਸ ਵਿਦ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।